ਹਾਂਜੀ, ਕਿੱਦਾਂ ਸਾਰੇ? ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਅੱਜ ਦੇ ਵਲੌਗ 'ਚ ਤੁਹਾਨੂੰ ਮੈਂ ਘੁਮਾਉਣਾ ਜੀ ਸੇਂਟ ਜੌਨ ਦਾ ਡਾਊਨ ਟਾਊਨ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆਉਂਦਾ ਪਿਆ। ਇੱਥੇ ਨਾ ਸਮਰਸ ਦੇ ਵਿੱਚ ਕਰੂਜ਼ ਸ਼ਿਪਸ ਆਉਂਦੀਆਂ ਰਹਿੰਦੀਆਂ ਕੋਈ ਨਾ ਕੋਈ ਕੋਈ ਨਾ ਕੋਈ, ਇਸ ਕਰਕੇ ਨਾ ਡਾਊਨ ਟਾਊਨ ਬਹੁਤ ਜ਼ਿਆਦਾ ਬਿਜ਼ੀ ਰਹਿੰਦਾ। ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਆਉਂਦਾ ਪਿਆ, ਇੱਧਰ ਨੂੰ ਵੀ ਤੁਸੀਂ ਦੇਖ ਸਕਦੇ ਹੋ। ਬਾਕੀ ਮੈਂ ਤੁਹਾਨੂੰ ਥੋੜ੍ਹਾ ਇਹਦੀ ਹਿਸਟਰੀ ਬਾਰੇ ਦੱਸ ਦਿੰਦਾ। ਸੇਂਟ ਜੌਨ ਦੀ ਹਿਸਟਰੀ ਬਾਰੇ, ਵਨ ਆਫ ਦੀ ਓਲਡੈਸਟ ਸਿਟੀ ਆ ਪੂਰੇ ਕੈਨੇਡਾ ਦੇ ਵਿੱਚ। ਤੇ ਇਹ 1497 ਦੇ ਵਿੱਚ ਇਹ ਵਸਾਈ ਗਈ ਸੀਗੀ ਜਿਹੜੀ ਆ ਸਿਟੀ ਆ। ਤੇ ਇਹ ਈਸਟਰਨ ਕੋਸਟ ਦੇ ਵਿੱਚ ਵਸੀ ਹੋਈ ਆ ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਇਹ ਸਭ ਤੋਂ ਓਲਡੈਸਟ ਸਿਟੀਜ਼ ਦੇ ਵਿੱਚ ਆਉਂਦੀ ਜਿੰਨੇ ਵੀ ਕੈਨੇਡਾ ਦੇ ਵਿੱਚ ਹੈਗੀ ਆ। ਸੋ ਇਸ ਕਰਕੇ ਇਹਦੀਆਂ ਗਲੀਆਂ ਬਹੁਤ ਹੀ ਭੀੜੀਆਂ ਭੀੜੀਆਂ, ਤੁਹਾਨੂੰ ਮੈਂ ਦਿਖਾਊਂਗਾ ਹੁਣ ਸਾਰਾ ਤੁਰ ਕੇ ਵਾਟਰ ਸਟ੍ਰੀਟ ਵਗੈਰਾ, ਤੇ ਤੁਹਾਨੂੰ ਹੋਰ ਵੀ ਗਲੀਆਂ ਮੈਂ ਤੁਰ ਕੇ ਘੁਮਾਉਣੀਆਂ। ਤੇ ਮੇਰੇ ਵਲੌਗ ਨਾਲ ਜੁੜੇ ਰਹੋ ਜੀ, ਆ ਜਾਓ ਜੀ। ਹਾਂ ਦੇਖੋ ਜੀ, ਇਹ ਹੈਗੀ ਆ ਡਾਊਨ ਟਾਊਨ ਦੀ ਜਿਹੜੀ ਵਾਟਰ ਸਟ੍ਰੀਟ ਆ, ਸਭ ਤੋਂ ਬਿਜ਼ੀਐਸਟ ਸਟ੍ਰੀਟ ਆ ਇੱਧਰ ਦੀ, ਤਾਂ ਕਰਕੇ ਇਹ ਸਮਰਸ ਦੇ ਵਿੱਚ ਪੂਰੀ ਸਟ੍ਰੀਟ ਜਿੱਦਾਂ ਬੰਦ ਕਰ ਦਿੰਦੇ ਆ ਕਿਉਂਕਿ ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੋ ਜਾਂਦਾ, ਫਿਰ ਗੱਡੀਆਂ ਤਾਂ ਲੰਘ ਹੀ ਨਹੀਂ ਹੁੰਦੀ ਆ, ਇਸ ਕਰਕੇ ਇਹਨਾਂ ਨੇ ਇਹ ਸਟ੍ਰੀਟ ਹੀ ਪੂਰੀ ਬੰਦ ਕਰਤੀ ਹੈ। ਸਮਰਸ ਦੇ ਵਿੱਚ ਬੰਦ ਰਹੂਗੀ ਬਟ ਵਿੰਟਰ ਦੇ ਵਿੱਚ ਇਹਨਾਂ ਨੇ ਫਿਰ ਦੁਬਾਰਾ ਖੋਲ੍ਹ ਦੇਣੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਵਿਊ ਹੈ। ਆਹ ਦੇਖੋ ਜਿੱਦਾਂ ਇੱਥੇ ਬਹਿਣ ਨੂੰ ਇਹਨਾਂ ਨੇ ਬੈਂਚ ਵਗੈਰਾ ਲਗਾ ਦਿੰਦੇ ਨੇ, ਪੂਰੀ ਸਟ੍ਰੀਟ ਆ ਇਹ ਮੇਨ, ਤੇ ਇੱਥੇ ਇਹਨਾਂ ਨੇ ਬੈਂਚ ਲਗਾਏ ਹੋਏ ਨੇ ਤਾਂ ਕਿ ਲੋਕ ਇੱਥੇ ਬਹਿ ਕੇ ਆਪਣਾ ਕੁਆਲਿਟੀ ਟਾਈਮ ਸਪੈਂਡ ਕਰਨ ਤੇ ਕੁਛ ਵੀ ਖਾਂਦੇ ਪੀਂਦੇ ਰਹਿੰਦੇ ਨੇ। ਤੇ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ, ਬਹੁਤ ਜ਼ਿਆਦਾ ਭੀੜ ਆ, ਗੋਰੇ ਉੱਥੇ ਬਹਿ ਕੇ ਜਿੱਦਾਂ ਆਪਣਾ ਡਰਿੰਕ ਵਗੈਰਾ ਕਰ ਰਹੇ ਨੇ ਜਾਂ ਕੁਛ ਖਾ ਰਹੇ ਨੇ ਆਪਣਾ, ਤੁਹਾਨੂੰ ਦਿਖਾਉਣਾ ਮੈਂ ਅੱਗੇ ਜਾ ਕੇ, ਤੁਸੀਂ ਸ਼ਾਇਦ ਦੇਖ ਰਿਹਾ ਹੋਵੇ ਤੁਹਾਨੂੰ ਇੱਥੋਂ ਬਹੁਤ ਜ਼ਿਆਦਾ ਬਿਜ਼ੀ ਸਟ੍ਰੀਟ ਆ ਇਹ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵਾਟਰ ਸਟ੍ਰੀਟ ਪੂਰੀ ਬੰਦ ਕੀਤੀ ਹੋਈ ਆ, ਚਾਰੇ ਪਾਸੇ ਤੋਂ ਇੱਦਾਂ ਦੇ ਬੈਰੀਅਰ ਲੱਗੇ ਹੋਏ ਸਾਰੇ ਪਾਸੇ। ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਉਹ ਡਾਊਨ ਟਾਊਨ ਦਾ ਉਹ ਕਰੂਜ਼ ਜਿੱਥੇ ਖੜੀਆਂ ਹੋਈਆਂ, ਤੇ ਇਹਦੇ ਨਾਲ ਹੀ ਵਾਟਰ ਸਟ੍ਰੀਟ ਆ ਬਿਲਕੁਲ। ਤੇ ਤੁਸੀਂ ਦੇਖ ਸਕਦੇ ਹੋ ਜਿੱਦਾਂ ਬਾਹਰ ਲੋਕੀ ਬੈਠ ਕੇ ਆਪਣਾ ਡਿਨਰ ਵਗੈਰਾ ਕਰ ਰਹੇ ਨੇ, ਆਪਣਾ ਇੰਜੋਏ ਕਰਦੇ ਪਏ ਨੇ ਬਾਹਰ। ਤੇ ਆਹ ਦੇਖੋ ਤੁਸੀਂ ਅਲੱਗ ਤਰ੍ਹਾਂ ਦੀ ਇੱਥੇ ਆਰਟ ਜਾਂ ਦੇਖਣ ਨੂੰ ਤੁਹਾਨੂੰ ਮਿਲੂਗਾ, ਪੇਂਟਿੰਗਸ ਦੇਖੋ ਕਿੰਨੀਆਂ ਸੋਹਣੀਆਂ, ਸਟੈਚੂ ਦੇਖੋ ਤੁਸੀਂ ਬਹੁਤ ਵਧੀਆ ਬਣਿਆ ਹੋਇਆ ਜਿੱਦਾਂ ਇੱਥੇ ਇੱਥੇ ਘਰ ਦੇਖੋ ਸਾਰੇ ਰੰਗ ਬਿਰੰਗੇ ਨੇ, ਘਰ ਸ਼ੋਪਸ ਜਿੰਨੀਆਂ ਵੀ ਰੰਗ ਬਿਰੰਗੀਆਂ ਨੇ, ਇਹੀ ਚੀਜ਼ ਆ ਜਿਹੜੀ ਕਿ ਡਾਊਨ ਟਾਊਨ ਨੂੰ ਬਹੁਤ ਜ਼ਿਆਦਾ ਅਲੱਗ ਕਰਦੀ ਆ ਬਾਕੀ ਡਾਊਨ ਟਾਊਨਸ ਨਾਲੋਂ ਜਿਹੜੇ ਵੀ ਕੈਨੇਡਾ ਦੇ ਵਿੱਚ ਹੈਗੇ ਆ। ਇਹ ਚੀਜ਼ ਲੋਕੀ ਦੂਰੋਂ ਦੂਰੋਂ ਦੇਖਣ ਆਉਂਦੇ ਨੇ, ਇੱਥੇ ਜਿਹੜੇ ਜੈਲੀ ਬੀਨ ਹਾਊਸ ਕਹਿੰਦੇ ਨੇ, ਇੱਥੇ ਦੇ ਜਿੰਨੇ ਵੀ ਰੰਗ ਬਿਰੰਗੇ ਹਾਊਸ ਤੁਹਾਨੂੰ 7-8 ਕਲਰਸ ਦੇ ਹਾਊਸ ਇਕੱਠੇ ਦੇਖਣ ਨੂੰ ਮਿਲਦੇ ਨੇ। ਆਪਾਂ ਉਹ ਵੀ ਸਟ੍ਰੀਟ ਦੇ ਵਿੱਚ ਜਾਵਾਂਗੇ ਤਾਂ ਤੁਹਾਨੂੰ ਉਹ ਵਾਲੇ ਘਰ ਦਿਖਾਵਾਂਗੇ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਵਿਊ ਹੈਗਾ। ਆਹ ਵੀ ਤੁਹਾਨੂੰ ਸ਼ੋਪਸ ਵਗੈਰਾ ਦਿਖਾਉਣਾ, ਕਿੰਨਾ ਕਲਰਫੁੱਲ ਹੈ ਜਿੱਦਾਂ ਬਹੁਤ ਬ੍ਰਾਈਟ ਕਲਰਸ ਨੇ, ਬਹੁਤ ਸੋਹਣਾ ਦੇਖੋ, ਸਾਰੇ ਇੰਜੋਏ ਕਰਦੇ ਪਏ ਨੇ, ਬੈਂਚ ਲੱਗੇ ਹੋਏ ਨੇ ਸਾਰੇ ਪਾਸੇ, ਕੋਈ ਆਪਣਾ ਵਾਕ ਕਰਦਾ ਪਿਆ, ਸਾਰੇ ਸਾਡੇ ਵਰਗੇ ਨੇ ਇੱਥੇ ਵਿਜ਼ਟਰ ਵਗੈਰਾ ਇੰਜੋਏ ਕਰਦੇ ਪਏ ਨੇ। ਬਟ ਇਹ ਜਿਹੜੀ ਸ਼ੋਪਸ ਨੇ ਨਾ ਇਹ ਬੰਦ ਹੋ ਗਈਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਸੋਰੀ ਵੀ ਆਰ ਕਲੋਜ਼, ਮਤਲਬ ਬਹੁਤ ਛੇਤੀ ਬੰਦ ਹੋ ਜਾਂਦੀਆਂ ਸ਼ੋਪਸ ਵਗੈਰਾ, ਜਿਨ੍ਹਾਂ ਨੇ ਸ਼ੋਪਸ ਦੇਖਣੀਆਂ ਸੋ ਪਹਿਲਾਂ ਆਵੇ ਉਸ ਹਿਸਾਬ ਨਾਲ। ਦੇਖ ਸਕਦੇ ਹੋ ਬਾਹਰ ਹੀ ਇਹ ਸਾਰੀ ਵਾਟਰ ਸਟ੍ਰੀਟ ਆ, ਤੇ ਬਾਹਰ ਹੀ ਤੁਸੀਂ ਦੇਖ ਸਕਦੇ ਹੋ ਇਹਨਾਂ ਨੇ ਆਪਣਾ ਸਾਰਾ ਬਹਿਣ ਦਾ ਇੰਤਜ਼ਾਮ ਕੀਤਾ ਹੋਇਆ ਜਿੰਨੇ ਵੀ ਇੱਥੇ ਰੈਸਟੋਰੈਂਟਸ ਵਗੈਰਾ ਨੇ। ਬਹੁਤ ਵਧੀਆ ਵਿਊ ਆਉਂਦਾ ਪਿਆ ਇੱਥੋਂ, ਗਾਣੇ ਵਗੈਰਾ ਚੱਲਦੇ ਪਏ ਨੇ, ਇੰਜੋਏਬਲ ਹੈ ਸਾਰਾ, ਦੇਖ ਸਕਦੇ ਹੋ ਤੁਸੀਂ। ਆ ਜਾਓ ਹੁਣ ਮੈਂ ਤੁਹਾਨੂੰ ਬੱਸ ਜੀ ਦਿਖਾ ਦਿੰਦਾ,
ਮੈਂ ਦੇਖੀ ਡਿਫਰੈਂਟ ਜੀ, ਆਹ ਦੇਖੋ ਤੁਸੀਂ ਦੇਖ ਸਕਦੇ ਹੋ। ਆਈ ਥਿੰਕ ਇਹ ਕਿਸੇ ਹੋਟਲ ਦੀ ਹੈ, ਕਿਸੇ ਡਰੋਪ ਕਰਨ ਆਈ ਹੈ ਵਿਜ਼ਿਟਰਸ ਨੂੰ। ਤੁਸੀਂ ਦੇਖ ਸਕਦੇ ਹੋ ਅਲੱਗ ਹੀ ਤਰ੍ਹਾਂ ਦਾ। ਆ ਇੱਥੇ ਟੈਕਸੀ ਸਟੈਂਡ ਹੈ, ਜਿੱਦਾਂ ਮੈਂ ਵੀ ਟੈਕਸੀ ਚਲਾਈ ਸੀ, ਤੇ ਇੱਥੇ ਜਿਹੜੇ ਡਾਊਨ ਟਾਊਨ ਕਰਦੇ ਨੇ ਟੈਕਸੀ, ਤਾਂ ਉਹਨਾਂ ਨੂੰ ਇੱਥੇ ਖੜ ਕੇ ਵੇਟ ਕਰਨੀ ਪੈਂਦੀ ਹੈ ਜਦੋਂ ਵੀ ਕੋਈ ਟੈਕਸੀ ਦਾ ਜਿੱਦਾਂ ਉਹਨਾਂ ਨੂੰ ਆਉਂਦੀ ਹੈ ਜੌਬ, ਤੇ ਇੱਥੋਂ ਉਹਨਾਂ ਨੇ ਚੱਕਣੀ ਹੁੰਦੀ ਹੈ। ਇੱਥੇ ਪਰ ਸਟੇ ਕਰਨਾ ਪੈਂਦਾ, ਵੇਟ ਕਰਨੀ ਪੈਂਦੀ ਹੈ ਜਦੋਂ ਤੱਕ ਤੁਹਾਨੂੰ ਰਾਈਡ ਵਗੈਰਾ ਕੋਈ ਨਹੀਂ ਆਉਂਦੀ। ਗਾਣੇ ਵਗੈਰਾ ਚੱਲੀ ਜਾਂਦੇ ਨੇ, ਬਾਹਲਾ ਹੀ ਸੋਹਣਾ, ਮਤਲਬ ਇੱਥੇ ਆ ਕੇ ਵਧੀਆ ਫੀਲ ਹੁੰਦਾ ਬੰਦੇ ਨੂੰ। ਕਲਰਫੁਲ ਜਿਹਾ ਸਾਰਾ ਇਹ ਡਾਊਨ ਟਾਊਨ ਹੈ ਨਾ, ਜਿੰਨੇ ਅਲੱਗ ਅਲੱਗ ਤਰ੍ਹਾਂ ਦੇ ਆ ਇੱਥੇ। ਤੁਸੀਂ ਦੇਖ ਸਕਦੇ ਹੋ ਇਹ ਵਾਲੀ ਬੱਸ ਦੀ ਮੈਂ ਗੱਲ ਕਰਦਾ ਪਿਆ ਸੀਗਾ, ਅਲੱਗ ਹੀ ਤਰ੍ਹਾਂ ਦਾ ਕਲਰ ਤੁਸੀਂ ਦੇਖ ਸਕਦੇ, ਬਹੁਤ ਸੋਹਣੀ ਬੱਸ ਹੈ ਇਹ। ਇੱਧਰੋਂ ਸਾਰੀਆਂ ਜਿਹੜੀਆਂ ਕਾਰਸ ਵਗੈਰਾ, ਸਾਰਾ ਟ੍ਰੈਫਿਕ ਇੱਥੋਂ ਟਰਨ ਕਰ ਜਾਂਦਾ ਕਿਉਂਕਿ ਅੱਗੇ ਸਾਰੀ ਵਾਟਰ ਸਟ੍ਰੀਟ ਬੰਦ ਹੋਈ ਪਈ ਆ। ਅੱਗੇ ਤੁਸੀਂ ਆਰਟ ਦੇਖ ਸਕਦੇ ਹੋ ਕਿੱਦਾਂ ਕੰਧਾਂ ਤੇ ਕਿੰਨਾ ਸੋਹਣਾ ਆਰਟ ਹੈਗਾ। ਅੱਗੇ ਚੱਲ ਕੇ ਮੈਂ ਤੁਹਾਨੂੰ ਸਾਰੀਆਂ ਸਟ੍ਰੀਟਸ ਵਗੈਰਾ ਘੁਮਾਉਣਾ ਡਾਊਨ ਟਾਊਨ ਦੀਆਂ। ਅੱਜ ਤੁਹਾਨੂੰ ਇੱਕ ਹੋਰ ਕਲਰ ਦੀ ਮੈਂ ਬੱਸ ਦਿਖਾ ਦਿੰਦਾ, ਕਿੰਨਾ ਸੋਹਣਾ ਕਲਰ ਆ ਤੁਸੀਂ ਦੇਖ ਸਕਦੇ ਹੋ। ਓਲਡ ਟਾਈਪ ਆ, ਜਿੱਦਾਂ ਓਲਡ ਫੈਸ਼ਨ ਤੁਸੀਂ ਕਹਿ ਸਕਦੇ ਹੋ, ਵਿੰਟੇਜ ਬੱਸ, ਜਿੱਦਾਂ ਵਿੰਟੇਜ ਕਾਰਾਂ ਹੁੰਦੀਆਂ ਉੱਦਾਂ ਹੀ ਵਿੰਟੇਜ ਬੱਸ ਆ ਤੁਸੀਂ ਦੇਖ ਸਕਦੇ ਹੋ। ਕਿਊਟ ਜੀ ਆ, ਜਿੱਦਾਂ ਕਿੰਨੀ ਨਿੱਕੀ ਜੀ ਆ ਦੇਖ ਸਕਦੇ ਹੋ, ਮੈਨੂੰ ਲੱਗਦਾ 20-25 ਬੰਦੇ ਮਤਾ ਹੀ ਬਹਿੰਦੇ ਹੋਣੇ ਇਹਦੇ 'ਚ। ਤੁਸੀਂ ਵਿਊ ਚੈੱਕ ਕਰੋ, ਆਹ ਸਟਰੀਟ ਦੇ ਨਾਲ ਹੀ ਪਰਲੇ ਪਾਸੇ ਜਿੱਦਾਂ ਸਮੁੰਦਰ ਹੈਗਾ ਤੁਸੀਂ ਦੇਖ ਸਕਦੇ ਹੋ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਇੱਥੇ ਆਈਸਬਰਗ ਵਗੈਰਾ ਜਿਹੜਾ ਦਿਖਾਉਣ ਲੈ ਕੇ ਜਾਂਦੇ ਨੇ, ਸ਼ੋਅ ਵਗੈਰਾ ਹੁੰਦੇ ਨੇ, ਤੇ ਉੱਥੇ ਵੇਲਸ ਵਗੈਰਾ ਵੀ ਸ਼ੋਅ ਕਰਦੇ ਨੇ ਉਹ, ਤੇ ਉਹਦੀ ਕੁਛ ਟਿਕਟ ਹੁੰਦੀ ਹੈ, ਤੇ ਪੂਰਾ ਗਰੁੱਪ ਹੀ ਜਾਂਦਾ ਬੰਦਿਆਂ ਦਾ, ਤੁਸੀਂ ਉਹਦੇ ਵਿੱਚ ਕਾਫੀ ਕੁਛ ਹੁੰਦਾ, ਤੇ ਤੁਸੀਂ ਉੱਥੇ ਵੇਲ ਵਗੈਰਾ ਤੁਹਾਨੂੰ ਦਿਖਾਉਂਦੇ ਨੇ ਉਹ, ਜਾਂ ਫਿਰ ਆਈਸਬਰਗ ਜਿਹੜੇ ਤੁਹਾਨੂੰ ਪਤਾ ਇਹ ਨਿਊਫਾਊਂਡਲੈਂਡ ਕਾਹਦੇ ਲਈ ਮਸ਼ਹੂਰ ਆ, ਆਈਸਬਰਗ ਵਗੈਰਾ ਜਿਹੜੇ ਆਈਸ ਦੇ ਵੱਡੇ ਵੱਡੇ ਪਹਾੜ ਹੁੰਦੇ ਨੇ ਉਹ ਸ਼ੋਅ ਕਰਦੇ ਨੇ, ਬਟ ਉਹ ਕਾਫੀ ਖਤਰਨਾਕ ਹੁੰਦੇ ਨੇ ਬੋਟਸ ਲਈ, ਤੁਹਾਨੂੰ ਪਤਾ ਹੀ ਹੈ ਜਿੱਦਾਂ ਕਿ ਟਿਟੈਨਿਕ ਜਹਾਜ਼ ਆ ਜਿਹੜਾ ਉਹ ਇੱਦਾਂ ਡੁੱਬਿਆ ਸੀਗਾ ਆਈਸਬਰਗ ਨਾਲ ਟਕਰਾ ਕੇ, ਤਾਂ ਕਾਫੀ ਉਹ ਵੀ ਵਧੀਆ ਹੁੰਦਾ। ਮੈਂ ਸੋਚ ਰਿਹਾ ਮੈਂ ਵੀ ਉੱਥੇ ਜਾਵਾਂ ਤੇ ਉਹਦਾ ਵੀ ਤੁਹਾਨੂੰ ਵਿਊ ਦਿਖਾਵਾਂ, ਬਟ ਤੁਸੀਂ ਇਸ ਟਾਈਮ ਇੰਜੋਏ ਕਰੋ ਡਾਊਨ ਟਾਊਨ ਦਾ ਵਿਊ, ਬਹੁਤ ਸੋਹਣੀ ਹਵਾ ਚੱਲਦੀ ਪਈ ਆ, ਬਹੁਤ ਸੋਹਣਾ ਵਿਊ ਆ, ਦੇਖੋ ਕਿੰਨੀਆਂ ਕਰੂਜ਼ ਆਈਆਂ ਹੋਈਆਂ। ਉਹ ਸਭ ਤੋਂ ਵੱਡੀ ਉਹ ਪਿੱਛੇ ਵਾਲੀ ਆ, ਔਰੇਂਜ ਕਲਰ ਦੀ, ਕਾਫੀ ਵੱਡੀ ਆ, ਆਈ ਥਿੰਕ 50-60 ਮੀਟਰ ਲੰਬੀ ਤਾਂ ਹੋਊਗੀ ਉਹ, ਬਟ ਮੌਸਮ ਬੜਾ ਸੋਹਣਾ ਹੋਇਆ ਪਿਆ।
ਆ ਜਾਓ ਗਾਈਸ, ਤੁਹਾਨੂੰ ਹੁਣ ਮੈਂ ਦਿਖਾਉਣਾ ਜੈਲੀ ਬੀਨ ਰੋ ਹਾਊਸਿਸ ਜਿਨ੍ਹਾਂ ਨੂੰ ਕਹਿੰਦੇ ਨੇ, ਜਿਹਦੇ ਲਈ ਜਿਹੜਾ ਡਾਊਨ ਟਾਊਨ ਸੇਂਟ ਜ਼ੋਨ ਬਹੁਤ ਜ਼ਿਆਦਾ ਮਸ਼ਹੂਰ ਆ। ਆਹ ਦੇਖੋ ਹੁਣ ਅਲੱਗ ਅਲੱਗ ਕਲਰਫੁੱਲ ਹਾਊਸਿਸ ਆ ਜਿੰਨੇ ਵੀ ਆ, ਤੁਸੀਂ ਦੇਖ ਸਕਦੇ ਹੋ, ਯੈਲੋ, ਗ੍ਰੇ, ਰੈੱਡ, ਤੁਸੀਂ ਦੇਖ ਸਕਦੇ ਹੋ ਉੱਧਰਲੇ ਪਾਸੇ ਵੀ ਕਿੰਨੇ ਜ਼ਿਆਦਾ ਬਣੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸਾਰੇ ਕਿੰਨੇ ਕਿੰਨੇ ਕਲਰਸ ਦੇ ਇੱਥੇ ਹਾਊਸ ਨੇ। ਇਹਨਾਂ ਜੈਲੀ ਰੋ ਬੀਨ ਹਾਊਸਿਸ ਕਿਹਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਜਿਹੜੇ ਨੋਰਮਲ ਤੁਸੀਂ ਜੇ ਸੈਂਡ ਜ਼ੋਨ ਦਾ ਸਰਚ ਵੀ ਕਰੋਗੇ ਤਾਂ ਇੱਦਾਂ ਦੇ ਹਾਊਸ ਤੁਹਾਨੂੰ ਪਹਿਲਾਂ ਸ਼ੋ ਹੁੰਦੇ ਨੇ, ਇਸੇ ਚੀਜ਼ ਲਈ ਜ਼ਿਆਦਾ ਮਸ਼ਹੂਰ ਨੇ। ਆਹ ਦੇਖੋ ਹੁਣ ਆਹ ਪੂਰੀ ਜਿੰਨੀ ਵੀ ਸਟਰੀਟ ਆ, ਆਹ ਵਾਟਰ ਸਟਰੀਟ ਦੇ ਬਿਲਕੁਲ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਦੇਖਣਾ ਇੱਥੇ ਪੈਦਲ ਆਉਣਾ ਹੋਵੇ ਵਾਟਰ ਸਟਰੀਟ, ਤੁਸੀਂ ਬੱਸ ਤੋਂ ਆ ਸਕਦੇ ਹੋ, 3A, 3B, 10 ਅਤੇ ਆਈ ਥਿੰਕ 2 ਨੰਬਰ ਬੱਸ ਵੀ ਇੱਥੇ ਆਉਂਦੀ ਹੈ ਅਤੇ ਤੁਸੀਂ ਉੱਥੇ ਉਤਰੋ। 5 ਮਿੰਟ ਦੀ ਮਸਾ ਹੀ ਵੋਕ ਹੈ, ਇੱਥੇ ਆ ਕੇ ਤੁਸੀਂ ਆਹ ਘਰ ਦਾ ਤੁਸੀਂ ਦੇਖ ਸਕਦੇ ਹੋ, ਵਿਊ ਲੈ ਸਕਦੇ ਹੋ। ਆਹ ਸਾਹਮਣੇ ਰੋ ਤੁਸੀਂ ਦੇਖੋ ਸਾਰੇ ਤਰ੍ਹਾਂ ਦੇ ਕਲਰਸ ਨੇ ਇੱਥੇ, ਇਹੀ ਸਭ ਤੋਂ ਡਿਫਰੈਂਟ ਨੇ। ਇੱਦਾਂ ਦੇ ਘਰ ਮੈਨੂੰ ਲੱਗਦਾ ਕੈਨੇਡਾ ਦੇ ਵਿੱਚ ਕਿਤੇ ਵੀ ਨਹੀਂ ਹੈਗੇ, ਨਿਊ ਫਾਊਂਡਲੈਂਡ ਦੇ ਵਿੱਚ ਹੀ ਆ ਕਲਰਫੁੱਲ ਹਾਊਸਿਸ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਘਰ ਨੇ, ਅਲੱਗ ਹੀ ਤਰ੍ਹਾਂ ਦਾ, ਜਿੱਦਾਂ ਤੁਹਾਨੂੰ ਲੱਗਦਾ ਤੁਸੀਂ ਗੇਮ ਦੇ ਵਿੱਚ ਆ ਗਏ ਹੋ, ਇੱਦਾਂ ਦੇ ਅਲੱਗ ਹੀ ਤਰ੍ਹਾਂ ਦੇ ਹਾਊਸ ਨੇ। ਬਹੁਤ ਵਧੀਆ ਫੀਲ ਹੋ ਰਿਹਾ ਹੈ, ਕਲਰਫੁੱਲ ਹਾਊਸ। ਆਹ ਦੇਖੋ ਪਰਪਲ ਹਾਊਸ, ਬਲੂ ਹਾਊਸ, ਰੈੱਡ ਹਾਊਸ, ਕਿੰਨੇ ਹੀ ਡਿਫਰੈਂਟ ਨੇ, ਬਹੁਤ ਸੋਹਣਾ ਵਿਊ ਆਉਂਦਾ ਇੱਥੇ ਆ ਕੇ। ਤੁਸੀਂ ਦੇਖ ਸਕਦੇ ਹੋ ਕੋਈ ਹੋਰ ਵੀ ਟੂਰਿਸਟ ਇੱਥੇ ਆਏ ਹੋਏ ਨੇ ਅਤੇ ਉੱਥੇ ਵੀਡੀਓ ਵਗੈਰਾ ਫੋਟੋਗ੍ਰਾਫੀ ਕਰਦੇ ਪਏ ਨੇ, ਤੁਸੀਂ ਦੇਖ ਸਕਦੇ ਹੋ ਉਹਨੇ ਅਲੱਗ ਅਲੱਗ ਤਰ੍ਹਾਂ ਦੀ ਫੋਟੋ ਕਲਿੱਕ ਕਰਦੀ ਪਈ ਆ ਇਹ ਲੇਡੀ ਜਿਹੜੀ ਵੀ ਹੈਗੀ ਆ। ਦੇਖੋ ਤੁਸੀਂ ਬਹੁਤ ਸੋਹਣਾ ਵਿਊ ਆਉਂਦਾ ਪਿਆ ਇੱਥੋਂ, ਹਰੇਕ ਕਲਰ ਦੇ ਤੁਹਾਨੂੰ ਇੱਥੇ ਘਰ ਮਿਲ ਜਾਣਗੇ ਇੱਕ ਤਰ੍ਹਾਂ ਨਾਲ, ਸਾਰਿਆਂ ਨਾਲੋਂ ਡਿਫਰੈਂਟ ਆ, ਇਸੇ ਕਰਕੇ ਨਿਊ ਫਾਊਂਡਲੈਂਡ ਦੇ ਇਹ ਘਰ ਜਿਹੜੇ ਹੈਗੇ ਨੇ ਤੁਹਾਨੂੰ ਡਾਊਨ ਟਾਊਨ ਦੇ ਵਿੱਚ ਮਿਲੂਗੇ। ਸੋ ਮੇਰੇ ਹਿਸਾਬ ਨਾਲ ਜ਼ਰੂਰ ਇੱਥੇ ਜਿਹੜਾ ਵੀ ਕੋਈ ਡਾਊਨ ਟਾਊਨ ਸੇਂਟ ਜ਼ੋਨ ਦੇ ਵਿੱਚ ਆਉਂਦਾ ਤਾਂ ਜ਼ਰੂਰ ਇਹ ਘਰ ਦੇਖਣ ਆਵੇ, ਅਲੱਗ ਦੀ ਤਰ੍ਹਾਂ ਦੀ ਵਾਈਬਸ ਨੇ ਇਹ, ਬਹੁਤ ਸੋਹਣੇ ਘਰ ਲੱਗੇ ਮੈਨੂੰ ਤਾਂ। ਇਹ ਵਿਕਟੋਰੀਆ ਸਟਰੀਟ ਪੈ ਜਾਂਦੀ ਹੈ ਅਤੇ ਵਾਟਰ ਸਟਰੀਟ ਤੋਂ ਬਿਲਕੁਲ ਸਾਹਮਣੇ ਹੀ ਆ, ਤੁਸੀਂ ਦੇਖਣ ਲਈ ਇੱਥੇ ਆ ਸਕਦੇ ਹੋ। ਕੈਮਰਾਮੈਨ ਇੱਕ ਵਾਰੀ ਸਾਰੇ ਤੁਸੀਂ ਕੈਮਰਾ ਮਾਰ ਕੇ ਦਿਖਾ ਸਕਦੇ ਹੋ, ਘਰ ਸਾਰੀ ਸਟਰੀਟ ਦਿਖਾ ਦਿਓ ਇੱਕ ਵਾਰੀ। ਆਹ ਦੇਖੋ ਹੁਣ ਸਾਹਮਣੇ ਵਾਟਰ ਸਟਰੀਟ ਹੈ ਅਤੇ ਆਹ ਦੇਖੋ ਹੁਣ ਕਿੰਨੀ ਉੱਚੀ ਨੀਵੀ ਹੈ, ਸਾਰਾ ਡਾਊਨ ਟਾਊਨ ਬਹੁਤ ਨੀਵਾਂ ਆ, ਬਹੁਤ ਜਦੋਂ ਤੁਸੀਂ ਉੱਧਰੋਂ ਆਉਂਦੇ ਹੋ ਐਵਲੋਨ ਮੋਲ ਵਾਲੇ ਪਾਸੇ, ਦੇਖੋ ਕਿੰਨਾ ਨੀਵਾਂ ਇਹ ਡਾਊਨ ਟਾਊਨ। ਮੈਂ ਸਾਰੀ ਵੋਕ ਕਰਕੇ ਆਇਆ ਵਾਟਰ ਸਟਰੀਟ ਤੋਂ ਉੱਤੇ, ਬਹੁਤ ਹੀ ਡਿਫੀਕਲਟ ਹੋਇਆ ਚੜ੍ਹਾਈ, ਸਾਹ ਵੀ ਮੈਨੂੰ ਚੜ੍ਹ ਗਿਆ, ਬਟ ਤੁਸੀਂ ਦੇਖ ਸਕਦੇ ਹੋ। ਮੈਂ ਸੋਚਿਆ ਸਾਰਿਆਂ ਨੂੰ ਇਹ ਵਿਊ ਦਿਖਾਇਆ ਜਾਵੇ, ਸਾਰੇ ਕਲਰਫੁੱਲ ਹਾਊਸਿਸ ਨੇ ਇੱਥੇ, ਪਰਪਲ, ਬਲੂ ਵਗੈਰਾ ਦੇਖੋ ਤੁਸੀਂ, ਉਹ ਸਾਹਮਣੇ ਵਾਟਰ ਸਟਰੀਟ ਤੋਂ ਪਾਸੇ ਜਿਹੜਾ ਉਹ ਦੇਖ ਸਕਦੇ ਹੋ ਤੁਸੀਂ, ਕਿੰਨਾ ਸੋਹਣਾ ਵਿਊ ਆਉਂਦਾ ਪਿਆ, ਬਹੁਤ ਸੋਹਣਾ ਵਿਊ ਆ, ਦਿਲ ਨੂੰ ਸਕੂਨ ਹੀ ਮਿਲਦਾ, ਕੋਈ ਭੀੜ ਭੜੱਕਾ ਨਹੀਂ, ਬਹੁਤ ਜ਼ਿਆਦਾ ਇੰਜੋਏ ਹੋ ਰਿਹਾ। ਅਤੇ ਹਾਂਜੀ ਇਸੇ ਦੇ ਨਾਲ ਹੀ ਕਰਦੇ ਆ ਜੀ ਵਲੋਗ ਨੂੰ ਐਂਡ, ਮੈਂ ਹੋਪ ਕਰਦਾ ਤੁਹਾਨੂੰ ਇਹ ਵਲੋਗ ਬਹੁਤ ਹੀ ਵਧੀਆ ਲੱਗਿਆ ਹੋਊਗਾ। ਅਤੇ ਬਾਕੀ ਜੇ ਕਿਸੇ ਨੇ ਇੱਥੇ ਆਉਣਾ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦੱਸ ਹੀ ਚੁੱਕਿਆ ਕਿ ਬੱਸ ਰਾਹੀਂ ਤੁਸੀਂ ਆ ਸਕਦੇ ਹੋ ਜੇ, ਬਟ ਜੇ ਤੁਸੀਂ ਕਾਰ 'ਤੇ ਆਉਣਾ ਤਾਂ ਆਪਣੀ ਪਾਰਕਿੰਗ ਦਾ ਹਿਸਾਬ ਕਿਤਾਬ ਲਾ ਲਿਓ, ਕਿਉਂਕਿ ਇੱਥੇ ਥੋੜ੍ਹਾ ਨਾ ਪੇ ਕਰਨਾ ਪੈਂਦਾ ਤੁਹਾਨੂੰ, ਪਾਰਕਿੰਗ ਦਾ ਬਾਹਲਾ ਔਖਾ ਇੱਥੇ।
ਕਿਉਂਕਿ ਆਲਵੇਜ਼ ਓਵਰ ਕਰਾਊਡਿਡ ਰਹਿੰਦਾ ਜਿਹੜਾ ਇਹ ਡਾਊਨ ਟਾਊਨ ਹੈ, ਅਤੇ ਇਹ ਇੱਕ ਪ੍ਰੋਬਲਮ ਹੈਗੀ ਆ ਡਾਊਨ ਟਾਊਨ ਦੀ। ਬਟ ਮੇਰੇ ਹਿਸਾਬ ਨਾਲ ਤਾਂ ਬੱਸ ਥਾਣੀ ਆਓ ਬੈਸਟ ਵੇ ਆ, ਜਾਂ ਕੈਬ ਵਗੈਰਾ ਕਰਾ ਕੇ ਆਓ ਤਾਂ ਕਿ ਤੁਹਾਨੂੰ ਕੋਈ ਕਾਰ ਦੀ ਟੈਨਸ਼ਨ ਵਗੈਰਾ ਨਾ ਹੋਵੇ ਪਾਰਕਿੰਗ ਟਿਕਟ ਵਗੈਰਾ ਦੀ। ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਇਸੇ ਦੇ ਨਾਲ ਹੀ ਕਰਦੇ ਆ ਵਲੌਗ ਨੂੰ ਐਂਡ, ਬਾਏ।